वाहिगुरु जी का खालसा, श्री वाहिगुरु जी की फतेह। हाँ जी, मैं हरप्रीत कौर, अपने चैनल ते स्वागत है जी। असीं सारे ठीक ठाक। हाँ जी, वाहिगुरु जी की कृपा नाल सारियां मेरियां भैणां, सारे मेरे वीर ठीक ठाक होंगे। वाहिगुरु जी करे है ना सारिआं नूं। श्री गुरु नानक देव जी जन्मदिन दीआं बहुत बहुत वधाइयां। ते अज श्री गुरु नानक देव जी जन्मदिन है जी, सारिआं गुरसिख संगतां नूं पता ही है। बहुत बहुत बधाइया। साढ़े पिंड कल गुरद्वारा साहब खंड पाठ प्रगाश सी, अज बचालड़ का दिन है। तो चार दिन हो गए प्रभात फेरी निकलती है पिंड विच, करते ने गुरु घर वाले सारे पिंड दी संगतां। तो उन्होंने भी थोड़ी जी असी वीडियो बनाई है प्रभात फेरी की, अपने बार च बना ली सी, क्योंकि नेरा वध हुंदा फिर वीडियो साफ नहीं बनती, ज्यादा तां नहीं बनाउंदे हैगे। नेरा हुंदा हैगा जे किन्नी लाइटा लगिया हो गली च, है ना, फिर भी हनेरा पैंदा हैगा। तो सारिया गुरसिख संगत ने बहुत बहुत बधाइया जी। तो वाहेगुरु जी कृपा करन अपने सारिया ते, मेहर भरिया हथ रखन, ते अपनू नाम जपन दा अमृत वेले उठन दा बल बख्शन। ते बस हूँ वीडियो च क्लिपा जिहड़ी लैती है प्रभात फेरी दी, बहुत सारे पिंडां दे विच श्री खंड पाठ साहिब जी दे भोग पाए गए। तो साढ़े जिहड़े खंड पाठ साहिब जी दा भोग पऊगा जानी कि 9 तरीक नूं पऊगा, ने समाप्ति हो प्रभात फेरी दी, ने खंड पाठ साहिब जी दे भोग पैणगे गुरद्वारा साहिब। तो बहुत वधिया उपराला कीता संगत ने प्रभात फेरी करी हैगी, ते क्योंकि है ना ते बहाने नाल सारी संगत वग जांदी ने, भैणा वीर बच्चे, छुट्टी वाले दिन तो बच्चे भी वग जांदे ने, क्योंकि नहीं फिर बच्चे तैयार होने का टाइम हुंदा हैगा। ते थोड़ा जिहा किसान वीर है ना घट जांदे नेगे, क्योंकि काम का जोर आ, रात बरत ने हनेरे आउंदे ने, ते मंडी च जीरी हुंदी है, और मंडी च हुंदे ने, थोड़ा जिहा सारा ही त्यौहार ने जिहड़े गेते नेगे। अगे जो श्री गुरु नानक देव जी का जन्मदिन हुंदा, अरे भी वधिया है ना, बीज वगैरह हो जाना वेले हो जाते हैं, बस काम का हजे पूरा जोर आ, जोर शोरों से अपनी कल बजाई हो गई है। तो बस अज खुंज खांजे रहते हैं गुडन वाले कणक के, वह गुडे आने, तो इस करके जोड़ा टाइम है हूँ 8 बज गए। अज असी उठे होवे जी 3 बजे, बीबी तो 2 बजे उठी है, असी 3 बजे उठ खड़े सके, तो अपने काम सारे हो गए ने। बीबी हूँ रोटी बनाऊँगी, बस मैं इतने पोचे ला दूँगी, बाकी सारे अपने काम कर लए ने। फिर पोचे तो है ना रसोई साफ तो फिर होगी, जो अपने सारे रोटी खा ली, सारा कुछ कर लिया, तो बीबी रोटी बनाऊँगी हैगी। रात आपां बनाई सी एक टाइम ही बनाउणा सब्जी, सारिया भैन तकरीबन एक टाइम बनाउंदियां होणगियां सब्जी। सब्जी आपां एक टाइम बनाउणे, उबल में आलू बनाए सीगे रात, धनिया धुनिया पा के वधिया बणे सीगे, ते सारिआं ने वधिया खुश हो के खाधी है सब्जी। चलो जी आपां है ना करदे आं अपने होर काम, आपां बाद विच मिलदे आं, ते तुहानूं सारी क्लिपां दिखावांगे जो भी आपां बणाईआं ने। लो जी, इधर सरदार जी बनाउंदे ने रोटी, ਜਿਹੜਾ ਟਾਈਮ ਆ 8:15 ਹੋ ਗਏ, ਤੇ ਦੇਖੋ ਆਪਾਂ ਚਲੋ ਲੋ ਜੀ ਕੱਲੇ ਵੇਲ ਨੇ ਚੱਕ ਲਈ, ਮੈਂ ਬਣਾਉਣ ਜਾਣਦਾ, ਚਾ ਬਣਾ ਲਾਂਦਾ ਜੇ ਹੁਣ ਸਿੰਦੇ ਕੋਲ ਵਾ ਕੇ ਫਿਰ ਉੱਥੇ ਬਣਾਏ ਹੀ ਕਰਨਗੇ ਚਾਚਾ ਭਤੀਜਾ, ਸਿੰਦਾ ਸੱਦੂਗਾ। ਲੋ ਜੀ ਦੇਖੋ ਜੀ, ਬੁੜੀਆਂ ਵਾਂਗ ਗੋਲ ਗੋਲ, ਨਹੀਂ ਗੋਲ ਨਹੀਂ ਬਣਦੀ, 2-4 ਦਿਨ ਬਣਾਉਂਗੇ ਸਿੱਖੋ। ਗੋਲ ਮੈਂ ਬਥੇਰੀਆਂ ਬਣਾਉਂਦਾ ਰਿਹਾ, ਬਾਟੀ ਨਾ ਵੱਢ ਦਿਆ ਕਰੋ। हाँ ठीक है ठीक है, बाप ये वो है अपना आवाज़ मोगे, ये आजकल स्टाइल नहीं, सुनो पता नहीं कैसा चल, बस कुत्ते गए लो बच्ची जंदा भरे हो, बीबी आप पास सही बना के देने दे, रोटी लो जी, रोटी बन गई, हाँ जमा सही अल्लाह, मैं जमा बेल ने नेड़े बनाई है चकले को वीडियो भी देखो जी, बन गई है रोटी, तो कोई तो सही नहीं अज मेनू भी गुरु नानक दी छुट्टी होवे, ਬੁੜੀਆਂ ਨੂੰ ਕਦੇ ਛੁੱਟੀ ਹੋਈ ਹੈ? ਆਪਾਂ ਨੂੰ ਨਹੀਂ ਹੁੰਦੀ, ਆਪਣਾ ਸਾਰਿਆਂ ਨੂੰ ਹੁਣੇ ਕਣਕ ਬੀਜ ਕੇ ਸਿਆਲ ਸਿਆਲ ਵੇਲੇ ਨੇਗੇ, ਤੇ ਰੇ ਸਿੱਟ ਦਿਆ ਕਰਨਗੇ, ਪਾਣੀ ਲਾ ਦਿਆ ਕਰਨਗੇ। ਉਹ ਮੱਚ ਗਈ ਰੋਟੀ ਤਾਂ, ਰੋਟੀ ਤਾਂ ਮੱਚ ਗਈ ਤੁਹਾਡੀ, ਪੜੇਥਣ ਵਾਲਾ ਲਾ ਤਾ ਸੁੱਕਾ ਆਟਾ,
ਸਰਦਾਰ ਜੀ ਬਣਾਉਂਦੇ ਨੇ ਰੋਟੀਆਂ। ਆ ਜਾ ਦੂਜੀ ਇੱਧਰ, ਪਾਪਾ ਜੀ ਵੇਟ ਚ ਬੈਠੇ ਨੇ ਅੱਜ। ਵੱਡੇ ਦੀ ਵੀ ਰੱਖ ਲਿਆ ਸਾਰੀ ਸੰਗਤ ਉਹਦੀ ਵਿੱਚ ਖੜੋ। ਸਾਰਿਆਂ ਨੂੰ ਬਾਹਰ ਸਾਫ ਕਰ ਲਏ ਮਹਾਰਾਜ ਦੀ ਅਡੀਕ ਚ ਨੇ।
ਦੁਪਹਿਰ ਦਾ ਹੋ ਗਿਆ ਤੇ ਟਿਊਸ਼ਨ ਤੇ ਜਾ ਆਈਆਂ ਸੁਖਮਨ ਹੋਰੀਆਂ ਆਉਂਦੇ ਨੂੰ ਭੁੱਖ ਲੱਗੀ ਤੇ ਮਕਰੋਨੀ ਧਰ ਰੱਖੀ ਹੈਗੀ ਤੇ ਕਹਿੰਦੀ ਅਸੀਂ ਬਣਾਉਣੇ ਪਰ ਇਹਨਾਂ ਨੇ ਕਦੇ ਬਣਾਈ ਨਹੀਂ ਮੈਂ ਕਿਹਾ ਚਲੋ ਮੈਂ ਬਣਾ ਕੇ ਦੇ ਦੇਣੀ ਇਹਨੇ ਮੈਂ ਤੁਹਾਨੂੰ ਦੱਸ ਦੇਣੀ ਪਰ ਇਹਨਾਂ ਮੈਨੂੰ ਬੁਖਾਰ ਚੜਿਆ ਪਿਆ ਗਾ ਪਈ ਸੀ ਮੈਂ ਤਾਂ ਕੰਬਲ ਲਈ ਤੇ ਹੁਣ ਉੱਠ ਖੜੀ ਚਲੋ ਮੈਂ ਉਹਨਾਂ ਨੇ ਕੰਮ ਕਰਨਾ ਕੰਮ ਦਾ ਵੀ ਟਾਈਮ ਹੋਇਆ ਪੇਪਰ ਇਹਦਾ ਕਿੰਨਾ ਹੀ ਰਹੇ ਹੈ ਨਾ ਤੇ ਕੰਮ ਵੀ ਕਰਨਾ ਪੈਂਦਾ ਇਹਦੇ ਨੂੰ ਮਕਰੋਨੀ ਰਿੱਝੀ ਜਾਂਦੀ ਹੈ ਅਵਾਲੀ ਦੇ ਕੇ ਇਹਦਾ ਪਾਣੀ ਕੱਢਾਂਗੇ ਚੌਲਾਂ ਵਾਂਗੂ ਬਣਦੀ ਹੈਗੀ ਇੱਕ ਵਾਲੀ ਆ ਗਈ ਜਦੋਂ ਬਸ ਇਹਨੂੰ ਬਾਹਰ ਕੱਢ ਲਾਂਗੇ ਫਿਰ ਪਿਆਜ਼ ਟਮਾਟਰ ਟਮੂਟਰ ਅੱਜ ਹੈ ਨਹੀਂ ਕੁਛ ਵੀ ਅਤੇ ਸਬਜ਼ੀ ਲਿੱਤੀ ਨਹੀਂ ਅੱਜ ਅਸੀਂ ਨਹੀਂ ਕੋਈ ਸਬਜ਼ੀ ਲੈ ਕੇ ਪਾ ਲਾਂ ਦੇ ਵਿੱਚ ਟਮਾ ਪਿਆਜ਼ ਪੈ ਜਾਂਦਾ ਹੈ ਇਹਦੇ ਵਿੱਚ ਟਮਾਟਰ ਪਿਆਜ਼ ਜੋ ਜੋ ਵੀ ਕੋਈ ਸਬਜ਼ੀ ਵਧੀਆ ਲੱਗਦੀ ਹੈ ਸ਼ਿਮਲਾ ਮਿਰਚ ਜਾਂ ਕੋਈ ਹੋਰ ਬੱਚਿਆਂ ਦੀ ਮਨ ਪਸੰਦ ਦੀ ਸਬਜ਼ੀ ਉਹ ਵੀ ਪੈ ਜਾਂਦੀ ਹੈ ਇਹ 'ਚ ਅਤੇ ਬਸ ਅੱਜ ਕੱਲ੍ਹ ਪਿਆਜ਼ ਬਣਾ ਕੇ ਤੜਕਾ ਲਾਵਾਂਗੇ ਪਿਆਜ਼ ਵੀ ਦੋ ਇੰਚ ਕੱਟੇ ਨੇ ਬਸ ਥੋੜ੍ਹੀ ਹੋਈ ਹੈਗੀ ਬਸ ਆਪਣਾ ਫਰਿੱਜ 'ਚ ਘਿਓ ਧਰਤਾ ਲੈਂਦੇ ਹਾਂਗੇ ਕੁਛ ਨਹੀਂ ਕੰਮ ਕੱਟਿਆ ਨਹੀਂ ਜਾਂਦਾ ਫਰਿੱਜ 'ਚ ਠੰਡਾ ਹੋ ਜਾਂਦਾ ਲੈ ਜੀ ਉਹਨੂੰ ਘਿਓ 'ਚ ਤੜਕਾ ਲਾਵਾਂਗੇ ਇਹਦੇ ਵਿੱਚ ਨਾ ਘਿਓ ਖੁੱਲ੍ਹਾ ਜਿਹਾ ਪਾ ਲਏ ਫਿਰ ਵਧੀਆ ਬਣ ਜਾਂਦੀ ਹੈ ਇਹਨੂੰ ਬਾਹਰ ਹੀ ਰੱਖ ਦਾਂਗਾ ਤੁਹਾਨੂੰ ਸਬਜ਼ੀ 'ਚ ਪਾਉਣ ਨੂੰ ਘਿਓ ਪੱਟਿਆ ਜਾਊਗਾ ਗੁਰਮਨ ਪਿਆਜ਼ ਕਿੱਥੇ ਧਰ ਦਿੱਤੋ ਅੱਤੇ ਹਾਰੇ ਗੁਰਮਨ ਆਹ ਪਿਆਜ਼ ਗੁਰਮਨ ਨੂੰ ਸ਼ੌਂਕ ਹੈ ਵੀ ਚੀਜ਼ਾਂ ਸਿੱਖਣ ਦਾ ਹੈ ਨਾ ਜਦੋਂ ਵੀ ਮੈਂ ਕੋਈ ਵੀ ਮੈਂ ਚੀਜ਼ ਬਣਾਵਾਂ ਖਾਣ ਲਈ ਇਹਨਾਂ ਲਈ ਚਾਹੇ ਸਾਰਿਆਂ ਲਈ ਬਣਾਵਾਂ ਚਾਹੇ ਇਹਨਾਂ ਲਈ ਬਣਾਵਾਂ ਗੁਰਮਨ ਨਾ ਦੇਖਦੀ ਆ ਕੋਲੇ ਖੜ ਕੇ ਲੋ ਜਿਹਦੇ ਵਿੱਚ ਪਾ ਦਿੱਤਾ ਜੀਰਾ ਨਾਲ ਹੀ ਪਾ ਦਿੱਤੇ ਨੇ ਪਿਆਜ਼ ਲੈ ਦਿਖਾਈ ਆਪਾਂ ਉਹਦੇ ਪੌਦੇ ਹੁਣ ਭੁੱਲ ਗਏ ਕੱਲ੍ਹ ਆਲੂ ਟਿੱਕੀ 'ਚ ਲੈ ਫੜਾ ਜਿਹੜੀ ਆਪਾਂ ਜੀ ਬੂੰਦੀ ਬਣਾਈ ਸੀ ਕੌਣ ਉਹਦੀ ਇੰਨੀ ਹੋਰ ਬਣਾ ਬਾਤ ਦੇ ਜਿਹੜਾ ਆਪਣਾ ਬਰਾਬਰ ਵਾਲਾ ਟਿੱਕੀ ਵਾਲਾ ਬੇਸਣ ਬੱਜਿਆ ਸੀ ਬਹੁਤ ਵਧੀਆ ਬੂੰਦੀ ਬਣੀ ਹੈ ਜਿਹੜੀ ਆਪਾਂ ਦਹੀਂ 'ਚ ਪਾਉਣੇ ਹੁੰਦੇ ਹੈਗੇ ਅਤੇ ਐਵੇਂ ਨਾ ਬਣਾ ਕੇ ਫਰਿੱਜ 'ਚ ਰੱਖ ਲਈ ਆ ਦਹੀਂ 'ਚ ਪਾਉਣ ਵਾਸਤੇ ਜਿਵੇਂ ਹੁਣ ਆਪਾਂ ਪਰੌਂਠੇ ਨਾਲ ਦਹੀਂ ਖਾਂਦੇ ਹਾਂਗੇ ਮੇਥੇ ਵਾਲਾ ਪਰੌਂਠਾ ਜਾਂ ਮੂਲੀ ਵਾਲਾ ਉਹਦੇ ਨਾਲ ਨਾ ਵਧੀਆ ਉਹ ਹੋ ਜਾਂਦਾ ਲੱਗਦੀ ਜਾਂ ਫਰਿੱਜ ਇੱਧਰ ਆ ਪੁੱਤਰ ਢੱਕਣ ਡਾ ਕੇ ਅੱਧਾ ਡੱਬਾ ਡੱਬੀ ਤਾਂ ਕਰ ਵੀ ਦਿੱਤੀ ਵਾਢਾ ਲਾ ਵੀ ਲਿਆ ਇਹ ਦਹੀਂ 'ਚ ਪਾਉਣ ਵਾਸਤੇ ਬਣਾਈਆਂ ਸੀ ਪੁੱਤਰ ਪਾਇਆ ਗਈਆਂ ਦਹੀਂ 'ਚ ਲੋ ਜੀ ਆ ਨਾ ਆਪਾਂ ਵਿੱਚ ਪਾ ਦਿੱਤੀ ਇਹਦੇ ਮਕਰੋਨੀ ਵਾਲੀ ਹੋਈ ਤਾਂ ਕਰਕੇ ਖੁੱਲ੍ਹਾ ਜਿਹਾ ਘਿਓ ਪਾ ਦਈਏ ਮਕਰੋਨੀ ਘਿਓ ਸੋਕਦੀ ਹੈ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਅਸੀਂ ਲੂਣ ਪਾ ਦਾਂਗੇ ਕਾਲੀ ਮਿਰਚ ਵਾਲਾ ਡੱਬਾ ਲਿਆ ਗੁਰਮਨ ਕਿੰਨੀ ਕੁ ਪਾਉਣੀ ਉਸ ਪਾਵਾਂ ਜ਼ਿਆਦਾ ਪਾਵਾਂ ਘੱਟ ਪਾਵਾਂ ਮਕਰੋਨੀ ਬਣ ਕੇ ਆਪਣੀ ਤਿਆਰ ਹੈਗੀ ਮੈਨੂੰ ਟਾਈਮ ਸੀ ਮੈਂ ਕੁਛ ਮਿੱਠਾ ਬਣਾ ਲਉਂਗੀ ਬੱਚੇ ਮਿੱਠਾ ਪਸੰਦ ਨਹੀਂ ਕਰਦੇ ਅੱਜ ਬਾਬੇ ਨਾਨਕ ਦਾ ਜਨਮ ਦਿਨ ਹੈ ਚਲੋ ਜੀ ਹੈ ਨਾ ਆਪਾਂ ਕਰਦੇ ਹਾਂ ਵੀਡੀਓ ਐਂਡ ਮਕਰੋਨੀ ਆਪਣੀ ਬਣ ਗਈ ਹੈ ਅਤੇ ਦੁਬਾਰਾ ਫਿਰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਅਤੇ ਹੈ ਨਾ ਸਾਰੇ ਆਪਾਂ ਸਾਰੇ ਪਿੰਡੀ ਪਿੰਡੀ ਉਪਰਾਲਾ ਕੀਤਾ ਗਿਆ ਅਤੇ ਆਪਾਂ ਵੀ ਆਪਣੇ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜੀਏ ਅਤੇ ਆਪਾਂ ਨੂੰ ਵਾਹਿਗੁਰੂ ਤੰਦਰੁਸਤੀ ਰੱਖੇ ਮਿਹਰ ਭਰਿਆ ਸਿਰ 'ਤੇ ਬਾਬਾ ਨਾਨਕ ਹੱਥ ਰੱਖੇ ਅਤੇ ਜੇ ਆਪਾਂ ਨਾ ਕੋਈ ਕੁਛ ਨਹੀਂ ਵਿਗਾੜ ਸਕਦਾ ਜਿਹੜਾ ਆਪਣਾ ਸੀਸ ਹੈ ਉਹ ਆਪਣਾ ਸ਼੍ਰੀ ਗੁਰੂ ਗ੍ਰੰਥ ਜੀ ਮੂਹਰੇ ਹੀ ਝੁਕੇ ਅਤੇ ਹੋਰ ਮੜੀ ਮਸਾਣੀਆਂ ਮੂਹਰੇ ਨਾ ਝੁਕੇ ਹੈ ਨਾ ਆਪਣਾ ਕੋਈ ਕੁਛ ਨਹੀਂ ਵਿਗਾੜ ਸਕਦਾ ਨਾ ਟੂਣੇ ਨਾ ਟਾਮਣ ਅਤੇ ਆਪਾਂ ਬਾਬੇ ਨਾਨਕ ਦੇ ਲੜ ਲੱਗੀਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ ਤਾਂ ਆਪਣਾ ਕੁਛ ਨਹੀਂ ਵਿਗੜਦਾ ਅਤੇ ਆਪਾਂ ਸਿਰ 'ਤੇ ਆਪਣੇ ਸਿਰ 'ਤੇ ਮਹਾਰਾਜ ਜੀ ਦਾ ਹੱਥ ਹੈਗਾ ਅਤੇ ਵਾਹਿਗੁਰੂ ਅਸੀਂ ਸਦਾ ਹੀ ਹੱਥ ਰੱਖੇ ਸਭ 'ਤੇ ਗਰੀਬ 'ਤੇ ਅਮੀਰ 'ਤੇ ਜਿਹੜਾ ਬੰਦਾ ਸਾਜਿਆ ਪੰਛੀ ਸਾਜਿਆ ਪਸ਼ੂ ਸਾਜਿਆ
ਵਾਹਿਗੁਰੂ ਨੇ ਤੇ ਸਭ ਨੂੰ ਹਨਾ ਖਾਣ ਪੀਣ ਲਈ ਉਹ ਕਿਸੇ ਨੂੰ ਆਪਾਂ ਆਪਣਾ ਦਿੰਦਾ ਜੋ ਵੀ ਹਨਾ ਅਤੇ ਤਿੰਨੇ ਟਾਈਮ ਦੀ ਰੋਟੀ ਮਿਲੀ ਜਾਂਦੀ ਆ ਬਹੁਤ ਅਮੀਰ ਆਪਾਂ ਅਤੇ ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਦਾ ਐਂਡ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ ਅੱਜ ਦੀ ਵੀਡੀਓ 'ਚ ਇੰਨਾ ਹੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ